पीटीसी नैटवर्क ਤੇ ਇੱਕ ਵਾਰ ਫਿਰ ਸਵਾਗਤ ਹੈ ਸਾਡੇ ਸਾਰੇ ਦਰਸ਼ਕਾਂ ਦਾ। ਅਸੀਂ ਅੱਜ ਫਿਰ ਮੌਜੂਦ ਹਾਂ ਸਿੰਘ ਲਾਅ ਗਰੁੱਪ ਦੇ ਨਾਲ। ਰਾਣਾ ਸਿੰਘ ਤੇ ਰਾਜਾ ਸਿੰਘ ਅਟਾਰਨੀ ਸਾਡੇ ਨਾਲ ਮੌਜੂਦ ਨੇ ਔਰ ਅੱਜ ਜਿਹੜੀ ਅਸੀਂ ਗੱਲ ਡਿਸਕਸ ਕਰਨੀ ਹੈ ਉਹ ਹੈ ਪਰਸਨਲ ਇੰਜਰੀ ਦਾ ਮੈਟਰ। ਤੁਹਾਨੂੰ ਕੋਈ ਸੱਟ ਵੱਜਦੀ ਹੈ ਐਕਸੀਡੈਂਟ ਦੇ ਵਿੱਚ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੁੰਦਾ ਆ ਤੇ ਉਹਦੇ ਬਦਲੇ ਕੀ ਤੁਹਾਨੂੰ ਮੁਆਵਜ਼ਾ ਮਿਲ ਸਕਦਾ ਹੈ, ਤੁਹਾਨੂੰ ਗੱਡੀ ਦੇ ਨੁਕਸਾਨ ਦੇ ਪੈਸੇ ਮਿਲ ਸਕਦੇ ਨੇ, ਟ੍ਰੀਟਮੈਂਟ ਦੇ ਪੈਸੇ ਮਿਲ ਸਕਦੇ ਨੇ, ਕਿੰਨੇ ਮਿਲ ਸਕਦੇ ਨੇ, ਕਿੰਨੇ ਨਹੀਂ ਮਿਲ ਸਕਦੇ, ਕਿੱਦਾਂ ਦੇ ਕੇਸਿਸ ਹੁੰਦੇ ਨੇ। ਸੋ ਇਹ ਚੀਜ਼ਾਂ ਲੈ ਕੇ ਅਸੀਂ ਅੱਜ ਆਪਣੇ ਦਰਸ਼ਕਾਂ ਦੇ ਕੋਲ ਪਹੁੰਚੀਏ। ਪਹਿਲਾਂ ਤਾਂ ਡਿਫਾਈਨ ਕਰੋ ਕਿ ਪਰਸਨਲ ਇੰਜਰੀ ਹੈ ਕੀ। Personal injury basically definition ਹੈਗਾ ਜੇ ਤੁਸੀਂ yourself is injured because of somebody's negligence ਕਹਿੰਦੇ ਆ, ਕਿਸੇ ਹੋਰ ਦੀ ਗਲਤੀ ਨਾਲ ਤੁਹਾਡੀ ਕੋਈ ਇੰਜਰੀ ਹੋਈ ਆ। So whether ਤੁਹਾਡੀ to a person to a person yourself so ਕਿਸੇ ਹੋਰ ਦੀ ਗਲਤੀ ਨਾਲ ਤੁਹਾਡੀ ਕੋਈ ਇੰਜਰੀ ਹੋਈ ਹੈ, basically ਉਹੀ ਹੁੰਦਾ। Okay, so ਕਿੱਦਾਂ ਦੇ ਕੇਸਿਸ ਜਿਹੜੇ ਨੇ ਪਰਸਨਲ ਇੰਜਰੀ ਚ ਆ ਸਕਦੇ ਆ? Personal injury is almost anything ਤੁਹਾਡੀ ਇੰਜਰੀ ਹੁੰਦੀ ਹੈ, but generally ਹੁੰਦੇ is car accidents ਜੋ ਹੁੰਦੇ ਆ, construction ਦੇ accidents ਜ਼ਿਆਦਾ ਵੀ ਹੁੰਦੇ। ਤੁਸੀਂ construction site ਤੇ ਕੰਮ ਕਰਦੇ ਆ, ਕੋਈ ਬੰਦਾ ਕੋਈ ਡਿੱਗਦਾ or something falls on your head। ਉਹਦੇ ਨਾਲ also ਹੁੰਦਾ is a slip and fall, trip and fall ਕਹਿੰਦੇ ਆ ਅਸੀਂ। For example ਤੁਸੀਂ ਕਿਤੇ ਚੱਲ ਰਹੇ ਆ walking and there's some ice on the floor because of the snow, ਉਹਦੇ ਨਾਲ ਤੁਸੀਂ ਡਿੱਗ ਗਏ and ਤੁਹਾਡਾ ਗੋਡਾ ਵੀ ਜੋ ਵੀ ਹੈਗਾ, ਕਿਸੇ ਬਿਲਡਿੰਗ ਦੀ ਕੰਸਟਰਕਸ਼ਨ ਦੇ ਵਿੱਚ ਕੋਈ ਫਾਲਟ ਆ ਉਹਦੇ ਕਰਕੇ ਤੁਹਾਨੂੰ ਸੱਟ ਹੋ ਜਾਂਦੀ ਹੈ। ਉਹ ਵੀ ਹੁੰਦਾ। ਕਿਸੇ ਤਰ੍ਹਾਂ ਦੀ ਵੀ ਬਿਲਡਿੰਗ ਹੋ ਸਕਦੀ ਆ, ਉਹਦੇ ਵਿੱਚ ਪ੍ਰਾਈਵੇਟ ਘਰ ਵੀ ਹੋ ਸਕਦਾ ਤੇ ਸਰਕਾਰੀ ਬਿਲਡਿੰਗ ਵੀ ਹੋ ਸਕਦੀ ਹੈ। ਦੋਨੋਂ ਹੋ ਸਕਦਾ ਹੈ, ਪ੍ਰਾਈਵੇਟ ਕਾਰ ਵੀ ਹੋ ਸਕਦਾ ਤੇ ਸਰਕਾਰ ਵੀ ਹੋ ਸਕਦੀ ਹੈ। there's two different ways to do it, ਦੋਨੋਂ ਨਾਲ ਤੁਸੀਂ ਕਰ ਸਕਦੇ। there's no limitations, ਕੋਈ ਨਹੀਂ ਹੁੰਦੇ whether ਸਰਕਾਰੀ ਬਿਲਡਿੰਗ ਹੋਈ ਹੈ ਕਿ ਪਰਸਨਲ ਹੁੰਦੀ ਆ। ਓਕੇ, ਪਰਸਨਲ ਇੰਜਰੀ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਇੱਕ ਇਨਸਾਨ ਨੂੰ ਵੱਜੀ ਸੱਟ ਹੈ ਤੇ ਜੇ ਕੋਈ ਬੰਦਾ ਤੁਹਾਡੇ ਤੇ ਅਟੈਕ ਕਰਕੇ ਕਿਸੇ ਵੀ ਕਿਸਮ ਦੀ ਸਿਚੁਏਸ਼ਨ ਦੇ ਵਿੱਚ ਤੁਹਾਡੇ ਤੇ ਹਮਲਾ ਕਰਦਾ ਹੈ, ਸੱਟ ਮਾਰਦਾ ਹੈ, ਉਹ ਵੀ ਇਹਦੇ ਵਿੱਚ ਕਵਰ ਹੁੰਦਾ ਹੈ? No, all the coverage ਹੁੰਦੀ ਨਹੀਂ। That is a different matter. Personal injury is mainly ਜਿਵੇਂ ਕੋਈ negligence ਨਾ ਹੁੰਦੀ ਹੈ। ਕੀ term ਹੁੰਦੀ ਹੈ negligence, meaning ਕਿਸੇ ਹੋਰ ਦੀ ਕੋਈ ਗਲਤੀ ਦੇ ਨਾਲ ਆਪਦੀ ਕੋਈ ਇੰਜਰੀ ਹੋਈ ਹੈ। So main ਚੀਜ਼ ਹੋਈ it must be through negligence। ਜੇ ਤੁਸੀਂ ਕਿਸੇ ਤੁਹਾਨੂੰ ਜਾਣ ਕੇ ਮਾਰਿਆ, ਉਹਦੇ ਨਾਲ ਤੁਸੀਂ claim ਬਣਾ ਸਕਦੇ ਆ, but it's a different claim altogether। Different law ਦੇ ਅੰਡਰ। ਹਾਂਜੀ। ਓਕੇ, ਸੋ ਅਸੀਂ ਇਕੱਲੇ ਪਰਸਨਲ ਇੰਜਰੀ ਦੇ ਉੱਤੇ ਕਿਉਂਕਿ ਅੱਜ ਕਨਸੈਂਟਰੇਟ ਕਰਨਾ ਚਾਹੁੰਦੇ ਹਾਂ। ਐਕਸੀਡੈਂਟਸ ਦੇ ਕੇਸਾਂ ਦੇ ਵਿੱਚ ਬਹੁਤ ਸਾਡੇ ਕਮਿਊਨਿਟੀ ਦੇ ਵਿੱਚ ਟਰੱਕ ਡਰਾਈਵਰ ਤੇ ਟੈਕਸੀ ਡਰਾਈਵਰ ਹੈਗੇ ਨੇ, ਬਹੁਤ ਸਾਰੇ ਲੋਕ ਕੰਸਟਰਕਸ਼ਨ ਬਿਜ਼ਨਸ 'ਚ ਹੈਗੇ ਨੇ ਜਿਨ੍ਹਾਂ 'ਚ EMPLOYER ਵੀ ਹੈ, EMPLOYEE ਵੀ ਹੈ। ਤੇ ਪਹਿਲਾਂ ਤਾਂ ਇਹ ਦੱਸੋ ਕਿ ਖੁਦ ਨੂੰ ਜੇ ਮੰਨ ਲਓ ਕਿ ਸਾਹਮਣੇ ਵਾਲਾ ਤੁਹਾਡੇ ਅਗੇਂਸਟ ਕੱਲ੍ਹ ਨੂੰ ਕਿਸੇ ਸਿਚੁਏਸ਼ਨ 'ਚ ਤੁਹਾਡੇ ਤੋਂ ਕੰਪਨਸੇਸ਼ਨ ਮੰਗ ਸਕਦਾ ਹੈ, ਖੁਦ ਨੂੰ ਵੀ ਕੋਈ ਤਿਆਰ ਕਰਨਾ ਜ਼ਰੂਰੀ ਹੈ ਉਹਦੇ ਵਾਸਤੇ ਐਡਵਾਂਸ 'ਚ? ਨਹੀਂ, ਤੁਸੀਂ ਖਰੀਦਣੀ ਹੈ ਐਸੀਆਂ ਚੀਜ਼ਾਂ? ਜਨਰਲੀ ਸਾਡੀ ਜੋ ਵੀ ਐਕਸੀਡੈਂਟਸ ਨਾ ਹੁੰਦੇ ਇਜ਼ ਆਲਵੇਜ਼ ਥਰੂ ਇੰਸ਼ੋਰੈਂਸ, ਰਾਈਟ। ਤੁਹਾਡੀ ਇੰਸ਼ੋਰੈਂਸ ਸਾਰਾ ਕੁਝ ਹੈਂਡਲ ਕਰਦੀ ਹੈ। ਜੇ ਤੁਹਾਡੇ ਕੋਲ ਇੰਸ਼ੋਰੈਂਸ ਕੋਈ ਨਹੀਂ ਹੈਗੀ, ਜੋ ਤੁਹਾਡੇ ਬੰਦੇ ਨੇ ਮਾਰਿਆ ਔਰ ਕੋਈ ਐਕਸੀਡੈਂਟ ਨਾ ਹੋਇਆ, ਉਹਨਾਂ ਕੋਲ ਇੰਸ਼ੋਰੈਂਸ ਨਹੀਂ ਹੈਗੀ, ਉਹਨਾਂ ਦੇ ਪਰਸਨਲ ਐਸੈਟਸ ਜੋ ਵੀ ਹੈਗੇ ਤੁਸੀਂ ਉਹਨਾਂ ਯੂ ਕੈਨ ਗੋ ਆਫਟਰ ਦੋਸ। ਸੋ ਦੈਟਸ ਇੰਪੋਰਟੈਂਟ ਕਿ ਤੁਸੀਂ ਖੁਦ ਇੰਸ਼ੋਰ ਰਹੋ। ਇਸ ਤੋਂ ਪਹਿਲਾਂ ਕਿ ਇਹ ਸਮਝੋ ਕਿ ਦੂਜੇ ਤੋਂ ਮੁਆਵਜ਼ਾ ਕਿੱਦਾਂ ਲੈਣਾ ਹੈ। ਹਾਂਜੀ, ਐਗਜ਼ੈਕਟਲੀ। ਸੋ ਆਪਣੀ ਡਾਕੂਮੈਂਟੇਸ਼ਨ ਇੰਸ਼ੋਰੈਂਸ ਪੂਰੀ ਕਰਨੀ ਜ਼ਰੂਰੀ ਹੈ। ਔਰ ਤੁਸੀਂ ਕਿਹਾ ਸੀ ਸ਼ੁਰੂ ਦੇ ਵਿੱਚ ਕਿ ਕਾਰ ਐਕਸੀਡੈਂਟ ਜਿਹੜੇ ਨੇ ਸਭ ਤੋਂ ਜ਼ਿਆਦਾ ਕਵਰ ਹੁੰਦੇ ਪਰਸਨਲ ਇੰਜਰੀ ਦੇ ਵਿੱਚ। ਸੋ ਉਹ ਕਿਹੜੀਆਂ ਸਿਚੁਏਸ਼ਨਸ ਨੇ ਉਹਦੇ 'ਚ? ਸੋ ਕਾਰ ਐਕਸੀਡੈਂਟਸ ਅਸੀਂ ਨਿਊਯਾਰਕ 'ਚ ਕਹਿੰਦੇ ਆ, ਇਟਸ ਕਾਲਡ ਨੋ ਫਾਲਟ ਲਾਅ। ਇਟਸ ਅ ਮੈਂਡੇਟਰੀ ਲਾਅ ਹੁੰਦੀ ਹੈ। ਉਹਦੇ ਨਾਲ ਜੇ ਤੁਸੀਂ ਗੱਡੀ ਦੇ ਡਰਾਈਵਰ ਹੈਗੇ ਆ, ਯੂ ਆਰ ਕਵਰਡ। ਜੇ ਤੁਸੀਂ ਗੱਡੀ 'ਚ ਪੈਸੇਂਜਰ ਹੈਗੇ ਆ, ਤੁਸੀਂ ਉਹਦੇ ਨਾਲ ਵੀ ਕਵਰਡ ਹੁੰਦੇ ਆ। ਜੇ ਤੁਸੀਂ ਕਿਸੇ ਨੇ ਗੱਡੀ ਨਾਲ ਤੁਸੀਂ ਉਹਦੇ ਨਾਲ ਮਾਰਿਆ ਐਜ਼ ਯੂ ਆਰ ਅ ਪੈਡੈਸਟਰੀਅਨ, ਤੁਸੀਂ ਵਾਕਿੰਗ ਕਰ ਰਹੇ ਆ, ਔਰ ਯੂ ਆਰ ਆਲਸੋ ਅ ਬਾਈਸਾਈਕਲਿਸਟ, ਤੁਸੀਂ ਬਾਈਕ 'ਤੇ ਹੈਗੇ ਆ, ਤੁਸੀਂ ਕਿਸੇ ਗੱਡੀ ਨੇ ਤੁਹਾਨੂੰ ਮਾਰਿਆ, all those things are covered under no fault law ਦੇ ਵਿੱਚ। and ਉਹਦੇ ਨਾਲ ਸਾਰੇ benefits ਹੈਗੇ ਆ। it's mandatory law, it can cover a lot of different benefits ਜੋ ਆਉਂਦੇ ਉਹਦੇ ਨਾਲ। ਓਕੇ, ਸੋ ਕਿੱਦਾਂ ਦੀ ਸਿਚੁਏਸ਼ਨ ਉਹਦੇ 'ਚ ਕਵਰ ਹੁੰਦੀ ਹੈ? ਸੱਟਾਂ ਲੱਗਣਾ ਜਾਂ ਕੋਈ ਮੈਂਟਲ ਡਿਸਟ੍ਰੈਸ ਜਾਂ ਘਬਰਾਹਟ ਦੇ ਨਾਲ ਕਿਸੇ ਨੂੰ ਹਾਰਟ ਅਟੈਕ ਆ ਗਿਆ, ਇਦਾਂ ਸਿਚੁਏਸ਼ਨ ਹੋ ਗਈ, ਕੀ ਕੁਝ ਕਵਰ ਹੈ? ਹਾਂਜੀ, ਸੋ ਉਹਦੇ ਨਾਲ no fault law ਦੇ ਨਾਲ is a couple of things, right? ਪਹਿਲਾ ਚੀਜ਼ ਹੁੰਦੀ ਹੈ is lost wages ਤੁਹਾਨੂੰ ਮਿਲ ਸਕਦੇ ਆ ਜੇ ਤੁਸੀਂ ਕੰਮ ਕਰਦੇ ਆ and ਇਹ ਐਕਸੀਡੈਂਟ ਨਾਲ ਜੋ ਤੁਹਾਡੀ ਗਲਤੀ ਨਹੀਂ ਹੈਗੀ, ਤੁਸੀਂ you're missing work, you can get paid for your lost time of work, and that's up to 2 years, right? ਤੁਸੀਂ 2 ਸਾਲ ਵਾਸਤੇ ਤੁਹਾਡੀ ਇਨਕਮ ਆ ਸਕਦੀ ਹੈ through insurance, through the state. Second thing ਹੈਗੀ ਜੋ very important ਹੈਗੀ is medical expenses. ਜੇ ਬੰਦਾ ਨਾਲ ਤੁਸੀਂ ਡਿੱਗਦੇ ਹੋ, ਤੁਹਾਡੀ ਇੰਜਰੀਜ਼ ਹੋ ਗਈਆਂ, main thing ਚੀਜ਼ ਹੈਗੀ is you want to go see a doctor and ਜਲਦੀ ਤੋਂ ਜਲਦੀ ਤੁਸੀਂ ਸਾਰਾ ਕੁਝ ਠੀਕ ਕਰਕੇ you're back to your normal life. ਉਹਦੇ ਨਾਲ no fault ਨਾਲ ਸਾਰੇ medical expenses ਜੋ ਵੀ ਹੈਗੇ ਆ ਉਹ ਸਾਰੇ cover ਕਰਦੇ ਆ and nothing is paid out of your pocket to get medical treatment ਜੋ ਵੀ ਹੁੰਦੀ ਆ। ਤੇ ਇਹ
ਇਹ ਜਿਹੜੀਆਂ ਸਿਚੁਏਸ਼ਨਸ ਨੇ ਇਹਦੇ 'ਚ ਜਿਹੜਾ ਟ੍ਰੀਟਮੈਂਟ ਸ਼ੁਰੂ ਹੋ ਗਿਆ ਜਦੋਂ ਇੰਜਰੀ ਹੋ ਗਈ ਔਨ ਦਾ ਸਪੌਟ ਤਾਂ ਤੁਸੀਂ ਟ੍ਰੀਟਮੈਂਟ ਲਈ ਜਾਣਾ ਆ ਸੋ ਜਿਹੜੇ ਪਹਿਲੇ ਖਰਚੇ ਨੇ ਉਹ ਤੁਹਾਨੂੰ ਜੇਬ 'ਚੋਂ ਕਰਨੇ ਪੈਂਦੇ ਆ ਕਿ ਉਹ ਸ਼ੁਰੂ ਤੋਂ ਤੁਹਾਨੂੰ ਕਵਰੇਜ ਮਿਲਦੀ ਹੈ ਸ਼ੁਰੂ ਚ ਆਹੀ ਜਿਵੇਂ ਰਾਣਾ ਭਾਜੀ ਨੇ ਦੱਸਿਆ ਸੀਗਾ you have the no fault insurance or now that is everything is covered for you under New York law up to a certain dollar value ਮੈਂ New York ਦੀ ਗੱਲ ਕਰ ਸਕਦਾ but normally ਤੁਸੀਂ ਜਿਹੜੇ ਸਟੇਟ ਚ ਹੈਗੇ each state has their own laws regarding no fault or ਜੇ no fault ਹੈਗੇ ਕਿ ਨਹੀਂ each state is different so the best advice is to, if you're living in New York then ਤੁਸੀਂ ਸਾਡੇ ਨਾਲ ਗੱਲ ਕਰ ਸਕਦੇ if you're living in another state then ਉਹਦੇ ਨਾਲ hire an attorney in that state attorney ਦੇ ਨਾਲ ਗੱਲ ਕਰਕੇ ਸਮਝ ਲੈਣਾ ਚਾਹੀਦਾ ਓਕੇ ਮੈਨੂੰ ਇੱਕ ਗੱਲ ਦੱਸੋ ਤੁਸੀਂ ਜਦੋਂ ਕਾਰ ਐਕਸੀਡੈਂਟਸ ਦੀ ਗੱਲ ਕਰਦੇ ਹੋ ਮੰਨ ਲਓ ਮੈਂ ਇੱਕ ਪੈਸੇਂਜਰ ਹਾਂ ਤੇ ਮੇਰਾ ਐਕਸੀਡੈਂਟ ਦੇ ਵਿੱਚ ਸੱਟ ਵੱਜੀ ਹੈ ਉਹ ਸਿਚੁਏਸ਼ਨ ਦੇ ਵਿੱਚ ਮੈਨੂੰ ਇੰਸ਼ੋਰੈਂਸ ਨੂੰ ਕਾਲ ਕਰਨੀ ਚਾਹੀਦੀ ਹੈ ਰਾਈਟ ਵੇ ਡਰਾਈਵਰ ਨੇ ਤਾਂ ਕਰਨੀ ਹੈ ਹਾਂਜੀ ਸੋ ਜੇ ਤੁਸੀਂ ਪੈਸੇਂਜਰ ਹੈਗੇ you can ਤੁਹਾਡੇ ਦੋ ਆਪਸ਼ਨਸ ਹੈਗੇ ਤੁਸੀਂ ਤਿੰਨ ਆਪਸ਼ਨਸ ਹੈਗੇ ਐਕਚੁਅਲੀ ਤੁਸੀਂ ਜੋ ਵੀ ਤੁਹਾਡੀ ਔਨ ਇੰਸ਼ੋਰੈਂਸ ਹੈਗੀ ਹੈ ਫॉर ਐਗਜ਼ਾਮਪਲ ਤੁਹਾਡੇ ਕੋਲ ਗੱਡੀ ਹੈਗੀ ਹੈ but ਇਸ ਕੇਸ ਦੇ ਵਿੱਚ ਤੁਸੀਂ ਕਿਸੇ ਹੋਰ ਦੀ ਗੱਡੀ ਵਿੱਚ ਪੈਸੇਂਜਰ ਸੀਗੇ you can get your benefits through your own insurance ਜੇ ਤੁਹਾਡੇ ਕੋਲ ਹੈਗੀ ਆ ਜੇ ਤੁਹਾਡੇ ਕੋਲ ਇੰਸ਼ੋਰੈਂਸ ਨਹੀਂ ਹੈਗੀ you can get ਜੋ ਵੀ benefits ਹੈਗੇ ਆ through the driver of the vehicle ਤੁਸੀਂ ਚ ਹੈਗੇ ਸੀਗੇ so that driver will have his own insurance and ਉਹਨਾਂ ਦੇ ਇੰਸ਼ੋਰੈਂਸ ਨਾਲ ਤੁਹਾਡੇ ਬੈਨੀਫਿਟਸ ਮਿਲ ਸਕਦੇ ਆ ਤੁਹਾਡੀ ਲਾਸਟ ਆਪਸ਼ਨ ਹੈਗੀ ਦੂਸਰਾ ਡਰਾਈਵਰ ਜਿਸ ਨੇ ਮਾਰਿਆ ਉਹਨਾਂ ਕੋਲ ਵੀ ਇੰਸ਼ੋਰੈਂਸ ਹੋਏਗੀ ਐਂਡ ਇਫ ਦੋਨੋਂ ਕੋਲ ਤੁਹਾਡੀ ਆਪਸ਼ਨਸ ਨਹੀਂ ਹੈਗੇ ਯੂ ਕੈਨ ਆਲਵੇਜ਼ ਗੈਟ ਫਰਮ the driver that hit your car ਔਰ ਹਿਟ ਐਂਡ ਰਨ ਕੇਸ ਦੇ ਵਿੱਚ ਕੀ ਹੁੰਦਾ ਹੈ ਜੇ ਕੋਈ ਤੁਹਾਨੂੰ ਮਾਰ ਕੇ ਭੱਜ ਗਿਆ ਜਗ੍ਹਾ ਤੋਂ ਔਰ ਸੇਮ ਥਿੰਗ ਜੇ ਬੈਨੀਫਿਟਸ ਉਹਦੇ ਚ ਸੇਮ ਹੀ ਹੁੰਦੇ ਆ ਜਿਸ ਕਿਸੇ ਨੇ ਮਾਰਿਆ ਐਂਡ accident or stay nahi kitte and they ran away you can always find a way to get their information tusi pehla cheez hoyi is always call the police on the end tusi police nu das do maine gaddi hoya accident hoya and jo vi dusra gaddi ch hega driver siga or he ran away and police can always do the investigation and always find information of who that driver was sometimes street de vich camera vi hunde camera naal use karke assi sara kuch find investigation ਅਸੀਂ ਲੱਭ ਸਕਦੇ ਆ ਓਕੇ ਜੇ ਕਿਸੇ ਨੂੰ ਇਹ ਲੱਗਦਾ ਆ ਕਿ ਮੇਰੀ ਗਲਤੀ ਸੀ ਆਪਣੇ ਐਕਸੀਡੈਂਟ ਦੇ ਵਿੱਚ ਤਾਂ ਉਸ ਹਾਲਾਤ ਦੇ ਵਿੱਚ ਉਹਨੂੰ ਕੀ ਕਰਨਾ ਚਾਹੀਦਾ what do you think about it ਉਹਦੇ ਨਾਲ every situation depend ਕਰਦਾ every accident is different so ਉਹਦੇ ਨਾਲ ਜੇ ਤੁਸੀਂ ਆਪ ਸੋਚਦੇ ਮੇਰੀ fault ਆ it doesn't mean that ਤੁਸੀਂ ਆਪਦੇ ਕੋਲ ਕੋਈ claim ਹੈ ਨਹੀਂ so the best advice is there is still contact a lawyer ਸਾਰੇ cases circumstances ਸਾਰੇ different ਹੁੰਦੇ ਆ so attorney ਨੂੰ call ਕਰਕੇ case explain karke then let us handle it let us give you the expertise ਤੇ ਅਸੀਂ ਦੱਸ ਸਕਦੇ ਜਿਹੜੀ ਕੋਈ claim ਹੈਗੀ ਕਿ ਨਹੀਂ ਪਰ ਜੇ ਹੈਗੀ ਹੈ ਤੁਸੀਂ ਨਾ ਸੋਚੋ ਮੈਂ ਐਕਸੀਡੈਂਟ ਕਰਵਾਇਆ it's my fault ਮੇਰੀ ਕੋਈ ਇੰਜਰੀ ਹੈ ਨਹੀਂ ਮੈਂ claim ਨਹੀਂ ਕਰ ਸਕਦਾ that's not the case always ਓਕੇ ਜੇ ਤੁਹਾਡੇ ਕੋਲ ਇੰਸ਼ੋਰੈਂਸ ਨਹੀਂ ਹੈ ਜਾਂ ਤੁਹਾਡੀ ਫੈਮਿਲੀ 'ਚ ਕਿਸੇ ਹੋਰ ਕੋਲ ਇੰਸ਼ੋਰੈਂਸ ਹੈ ਜਾਂ ਬਿਲਕੁਲ ਹੀ ਨਹੀਂ ਹੈ ਤਾਂ ਉਸ ਸਿਚੁਏਸ਼ਨ 'ਚ ਕੀ ਹੁੰਦਾ ਹੈ ਉਹਦੇ ਕੋਲ ਸੇਮ ਆਪਸ਼ਨ ਵੀ ਹੈਗਾ ਜੇ ਤੁਹਾਡੇ ਕੋਲ ਪਰਸਨਲੀ ਕੋਈ ਇੰਸ਼ੋਰੈਂਸ ਨਹੀਂ ਹੈਗੀ ਯੂ ਕੈਨ ਆਲਵੇਜ਼ ਗੋ ਥਰੂ ਅ ਫੈਮਿਲੀ ਮੈਂਬਰ ਜੋ ਤੁਹਾਡੇ ਕੋਲ ਫੈਮਿਲੀ ਮੈਂਬਰ ਕੋਲ ਗੱਡੀ ਹੈਗੀ ਆ or family member ਕੋਲ ਕੋਈ house insurance ਹੈਗੀ ਆ ਤੇ ਤੁਸੀਂ ਘਰ own ਕਰਦੇ you have homeowners insurance you can always go through their insurance ਜੇ ਤੁਹਾਡੇ ਕੋਲ ਕਿਸੇ ਕੋਲ ਕੋਈ ਇੰਸ਼ੋਰੈਂਸ ਨਹੀਂ ਹੁੰਦਾ ਨਾ ਕੇਸਿਸ ਦੇ ਵਿੱਚ nobody has insurance ਜੇ ਤੁਹਾਡੇ ਡਰਾਈਵਰ ਨੇ ਤੁਹਾਡੇ ਮਾਰਿਆ ਉਹਦੇ ਕੋਲ ਇੰਸ਼ੋਰੈਂਸ ਨਹੀਂ ਹੈਗੀ ਨਿਊਯਾਰਕ ਸਟੇਟ ਦੇ ਵਿੱਚ and most every state has their own New York funded policies or insurances ਇਹ ਕੇਸਿਸ ਵਾਸਤੇ state funded ਹੁੰਦੇ ਆ ਜੋ ਵੀ ਤੁਹਾਡੇ ਐਕਸੀਡੈਂਟਸ ਹੈਗੇ ਆ ਮੈਡੀਕਲ ਐਕਸਪੈਂਸਿਸ ਹੈਗੇ ਆ ਔਰ ਲਾਸ ਵੇਜਸ ਹੈਗੇ ਆ ਸਟੇਟ ਤੁਹਾਨੂੰ ਪੈਸੇ ਦੇਵਾਂਗੇ ਉਹਦੇ ਵਾਸਤੇ ਤੇ ਉਹਦੇ ਨਾਲ to add to that ਬਹੁਤ ਸਾਰੇ ਲੋਕ ਸੋਚਦੇ that ਮੇਰੀ ਕੋਈ ਸਟੇਟਸ ਹੈ ਨਹੀਂ ਮੈਂ ਅਨਡਾਕੂਮੈਂਟ ਬੰਦਾ ਹੈਗਾ so ਮੈਨੂੰ ਇੰਸ਼ੋਰੈਂਸ ਕਿਵੇਂ ਮਿਲ ਸਕਦੀ ਹੈ personal injury ਦੇ claim ਦੇ ਨਾਲ ਤੁਸੀਂ you don't have to be a citizen of the United States ਤੁਹਾਡਾ ਲੀਗਲ ਸਟੇਟਸ ਮੈਟਰ ਨਹੀਂ ਕਰਦਾ ਨਹੀਂ 100% no matter what ਤੁਹਾਡੀ ਜੋ ਵੀ ਤੁਹਾਡੀ ਸਟੇਟਸ ਹੈਗੀ it does not matter in accident cases ਪਰ ਜੇ ਕੋਈ ਇਨਸਾਨ ਇੱਥੇ ਟੂਰਿਸਟ ਬਣ ਕੇ ਆਇਆ ਇਟਸ ਐਨ ਇੰਟਰਸਟਿੰਗ ਕੁਐਸਚਨ ਜੇ ਕੋਈ ਇਨਸਾਨ ਇੱਥੇ ਟੂਰਿਸਟ ਹੈ ਉਹਨੂੰ ਸੱਟ ਵੱਜ ਜਾਂਦੀ ਹੈ ਤਾਂ ਉਹਨੂੰ ਕੀ ਮਿਲੇਗਾ ਫਿਰ ਉਹਦੇ ਕੋਲ same benefits and claim ਬਣ ਸਕਦਾ ਕਹਿੰਦੇ including lost wages depending on ਤੁਹਾਡੀ ਕਿਹੜੀ ਸਟੇਟਸ ਦੇ ਉੱਪਰ ਆਏ ਸੀਗੇ ਤੇ ਤੁਸੀਂ visitor visa ਤੇ ਆਏ ਸੀ technically you are not allowed to work so the lost wages ਨਹੀਂ ਮਿਲਾਂਗੇ but another very important thing is that duration and all you'll have to stay in the United States for some time because the cases are not time lagda right so every case is very different sometimes get time zyada lagda sometimes shorter time lagda je tusi itte tourist visa nal aaye se ande and you can't stay for a long period of time once again always best to consult a lawyer nal karo gal and they can guide you what direction to take
ਓਕੇ ਸੋ ਕੋਈ ਇਹਦੇ ਚ ਲਿਮਿਟ ਹੁੰਦੀ ਹੈ ਕਿ ਤੁਹਾਨੂੰ ਕਿੰਨੇ ਪੈਸੇ ਮਿਲਣੇ ਆ ਜਾਂ ਲਾਸ ਵੇਜਸ ਕਿੰਨੇ ਮਿਲਣੇ ਆ ਜਾਂ ਮੈਡੀਕਲ ਇੰਸ਼ੋਰੈਂਸ ਜਾਂ ਕਿਹੜੀ ਪਾਰਟਿਕੂਲਰ ਸਾਟੀ ਜਾਂ ਟ੍ਰੀਟਮੈਂਟ ਲਈ ਮਿਲਣਾ ਹੈ? Yeah, so as far as sort of damages ਹੁੰਦੇ ਆ ਅਸੀਂ ਕਹਿੰਦੇ ਆ damages, medical damages or injury ਨਾਲ damages or sort of there is no limits. You can get based on sort of case $10 million ਮਿਲ ਸਕਦੇ ਆ or $100,000 ਮਿਲ ਸਕਦੇ ਆ. Every case different ਹੁੰਦੀ ਆ but ਉਹਦੇ ਨਾਲ ਕੋਈ limits ਨਹੀਂ ਹੁੰਦੀ. You should not be worried about ਮੈਨੂੰ ਕਿੰਨੇ ਪੈਸੇ ਮਿਲ ਸਕਦੇ ਕਿ ਨਹੀਂ ਮਿਲਦੇ. So the main priority ਹੁੰਦੀ is ਮੇਰੇ ਨਾਲ ਸੱਟ ਹੋਈ ਹੈ, injury ਹੋਈ ਹੈ and I want to get better and ਉਹਦੇ ਨਾਲ you have the right to get compensated. ਕੇਸ ਤੇ ਔਰ ਕੋਰਟ ਤੇ ਡਿਪੈਂਡ ਕਰਦਾ, ਪੂਰੀ ਸਿਚੁਏਸ਼ਨ ਤੇ ਡਿਪੈਂਡ ਕਰਦਾ ਹਾਂ ਜੀ ਔਰ ਨਾਲ ਹੀ ਇਸ ਗੱਲ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨਾ ਕੇਅਰਫੁਲੀ ਆਪਣੇ ਡਾਕੂਮੈਂਟਸ ਪ੍ਰਿਪੇਅਰ ਕੀਤੇ ਨੇ ਲਾਇਰ ਨਾਲ ਕੰਸਲਟ ਕਰਕੇ ਔਰ ਐਕਚੁਅਲ ਸਿਚੁਏਸ਼ਨ ਕੀ ਸੀ. ਇੱਕ ਛੋਟੀ ਜਿਹੀ ਬ੍ਰੇਕ ਤੇ ਰੁਕਦੇ ਹਾਂ. ਹੋਰ ਬਹੁਤ ਸਾਰੇ ਸਵਾਲ ਨੇ ਜਿਹੜੇ ਕਨਫਿਊਜ਼ਿੰਗ ਹੋ ਸਕਦੇ ਇਸ ਸਿਚੁਏਸ਼ਨ ਦੇ ਵਿੱਚ, ਉਹਨਾਂ ਦਾ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ. ਬ੍ਰੇਕ ਬਾਅਦ ਵਾਪਸ ਆਉਂਦੇ ਹਾਂ. ਬ੍ਰੇਕ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਫੇਰ ਜਾਰੀ ਹੈ. ਸਿੰਘ ਲਾਅ ਗਰੁੱਪ ਤੇ ਅਸੀਂ ਮੌਜੂਦ ਹੈ ਰਾਣਾ ਸਿੰਘ ਤੇ ਰਾਜਾ ਸਿੰਘ ਹੋਰਾਂ ਦੇ ਨਾਲ. ਪਰਸਨਲ ਇੰਜਰੀ ਦੀ ਗੱਲ ਹੋ ਰਹੀ ਹੈ. ਇਸ ਤੋਂ ਪਹਿਲਾਂ ਅਸੀਂ ਗੱਲਬਾਤ ਕੀਤੀ ਹੈ ਬ੍ਰੇਕ ਤੋਂ ਪਹਿਲਾਂ ਗੱਡੀਆਂ ਦੇ ਨਾਲ ਹੋਏ ਐਕਸੀਡੈਂਟਸ ਜਾਂ ਇਹੋ ਜਿਹੀ ਸਿਚੁਏਸ਼ਨ ਦੀ. ਕੰਸਟਰਕਸ਼ਨ ਦੇ ਕੰਮ 'ਚ ਸਾਡੇ ਬਹੁਤ ਲੋਕ ਹੈਗੇ ਨੇ, ਉਹਦੇ ਵਿੱਚ ਪਰਸਨਲ ਇੰਜਰੀ ਕਿੱਦਾਂ ਕਾਊਂਟ ਹੁੰਦੀ ਹੈ ਤੇ ਉਹਦੇ 'ਚ ਕੀ ਬੈਨੀਫਿਟ ਮਿਲਦਾ? ਹਾਂਜੀ, ਕੰਸਟਰਕਸ਼ਨ ਨਾਲ ਐਕਸੀਡੈਂਟ ਸਾਡੇ ਬਹੁਤ ਹੁੰਦੇ ਆ ਇੰਡੀਅਨ ਕਮਿਊਨਿਟੀ ਦੇ ਨਾਲ ਹੁੰਦੇ ਆ. ਇਟਸ ਵੈਰੀ ਸਿਮਿਲਰ ਟੂ ਕਾਰ ਐਕਸੀਡੈਂਟ. ਜੇ ਤੁਸੀਂ ਕੰਸਟਰਕਸ਼ਨ ਦੇ ਕੰਮ ਕਰ ਰਹੇ ਹੋ whether ਤੁਸੀਂ roofing the kam kar rahe or building a house, scaffolding building a commercial building, jo bhi hai all the options and to see coverage mil sakdi hai. Jo sort of injury hundi hai you still have the right to get compensated or injury damages vaste. Okay, ਸੋ ਉਸ ਸਿਚੁਏਸ਼ਨ ਦੇ ਵਿੱਚ ਬਹੁਤ ਸਾਰੇ ਲੋਕ ਸਾਡੇ ਐਸੇ ਹੈਗੇ ਨੇ ਜਿਹੜੇ ਕੰਸਟਰਕਸ਼ਨ ਵਰਕਰ ਨੇ, ਸਵੇਰੇ ਦਿਹਾੜੀ ਤੇ ਜਾਂਦੇ ਨੇ, ਉਹਨਾਂ ਦੇ ਕੋਲ ਕੋਈ ਰੈਕਡ ਨਹੀਂ ਹੈ ਨਾ ਆਪਣਾ ਆ. ਬਹੁਤੀ ਵਾਰ ਇਹ ਵੀ ਨਹੀਂ ਪਤਾ ਹੁੰਦਾ ਕਿ ਸਾਹਮਣੇ ਠੇਕੇਦਾਰ ਕੌਣ ਹੈ, ਸਿਰਫ ਇਹ ਪਤਾ ਹੈ ਕਿ ਫਲਾਣੀ ਬਿਲਡਿੰਗ ਤੇ ਮੈਂ ਕੰਮ ਕੀਤਾ ਸੀ. ਸੋ ਉਹ ਬੰਦਾ ਕਿੱਦਾਂ ਕਰੇ? ਸੇਮ ਥਿੰਗ ਹੁੰਦਾ. ਜੇ ਤੁਸੀਂ ਅਨਡਾਕੂਮੈਂਟ ਹੈਗੇ, ਤੁਹਾਡੇ ਕੋਲ ਕੋਈ ਸਟੇਟਸ ਨਹੀਂ ਹੈਗੀ ਤੇ ਹਲੇ ਵੀ ਤੁਸੀਂ ਕੰਮ ਕਰਦੇ ਆ ਕੰਸਟਰਕਸ਼ਨ ਸਾਈਟ ਤੇ ਉੱਪਰ, there's always ways around it. Generally ਜੇ ਹੁੰਦਾ ਤੁਹਾਡਾ ਸਬ ਕੰਟਰੈਕਟਰ ਜੇ ਹੁੰਦਾ ਔਰ ਕੰਟਰੈਕਟਰ ਹੁੰਦੇ ਆ ਬਿਲਡਿੰਗ ਨੂੰ, ਤੁਹਾਡਾ ਜੋ ਵੀ employer ਹੈਗਾ who owns the property, they hire contractors, they hire subcontractors, right? And the jo sort galti hundi hai is usually with the subcontractor or contractor. Je tusi onu dasde mere koi status nahi hegi, documentation koi nahi hega, but hale we sonu hire karde hai and tusi ode ਉਹਨਾਂ ਦੇ approval ਨਾਲ ਤੁਸੀਂ ਉੱਥੇ ਕੰਮ ਕਰਦੇ ਆ, you can rightfully get damages ਉਹਦੇ ਨਾਲ because ਤੁਹਾਡੀ ਗਲਤੀ ਕੋਈ ਨਹੀਂ ਹੈਗੀ. ਸੋ ਉਹਨਾਂ ਨੂੰ ਦੱਸਦਾ ਸੀਗਾ ਮੇਰੇ ਕੋਲ ਸਟੇਟਸ ਕੋਈ ਨਹੀਂ ਹੈਗੀ, ਮੈਂ ਕੰਮ ਨਹੀਂ ਕਰ ਸਕਦਾ, ਪਰ ਉਹਨੇ ਹਲੇ ਵੀ ਉਹਦੇ ਉੱਪਰ ਤੁਹਾਨੂੰ ਹਾਇਰ ਕੀਤਾ. ਸੋ ਇਹਦੇ ਚ ਇਹ ਜ਼ਰੂਰੀ ਹੈ ਕਿ ਤੁਸੀਂ ਜਿੱਥੇ ਵੀ ਕੰਮ ਕਰ ਰਹੇ ਹੋ ਉਸ ਜਗ੍ਹਾ ਦਾ ਧਿਆਨ ਰੱਖੋ ਕਿੱਥੇ ਕੰਮ ਕਰਨ ਗਏ ਹੋ, ਰੈਕਡ ਰੱਖੋ. ਤੁਹਾਨੂੰ ਬੰਦਿਆਂ ਨਹੀਂ ਵੀ ਪਤਾ ਤੇ ਬਾਅਦ ਚ ਉਹਨੂੰ ਫਰੋਲਿਆ ਜਾ ਸਕਦਾ. ਹਾਂ ਜੀ, ਐਗਜ਼ੈਕਟਲੀ, ਇਨਵੈਸਟੀਗੇਸ਼ਨ ਜ਼ਰੀਏ ਪਤਾ ਕੀਤਾ ਜਾ ਸਕਦਾ ਹੈ. ਤਾਂ ਉਹਦੇ ਚ ਕੋਈ ਲਿਮਿਟ ਹੈ ਕਿੱਦਾਂ ਦੀ ਚੀਜ਼ ਦੇ ਉੱਤੇ ਕੰਪਨਸੇਸ਼ਨ ਮਿਲੇਗੀ, ਕਿੱਦਾਂ ਦੀ ਚੀਜ਼ ਤੇ ਨਹੀਂ ਮਿਲੇਗੀ? ਕੰਸਟਰਕਸ਼ਨ ਐਕਸੀਡੈਂਟ ਨਾਲ ਲਿਮਿਟਸ ਇਜ਼ ਦ ਸੇਮ, ਕੋਈ ਲਿਮਿਟਸ ਨਹੀਂ ਹੈਗੇ. ਜਨਰਲੀ ਕੰਸਟਰਕਸ਼ਨਸ ਦੇ ਨਾਲ ਐਕਸੀਡੈਂਟਸ ਦੇ ਨਾਲ ਥੋੜੀ ਜਿਹੜੀ ਵੈਲਿਊ ਹੈਗੀ ਡੈਮੇਜ ਵਾਸਤੇ ਇਜ਼ ਆਲਵੇਜ਼ ਵੈਰੀ ਹਾਈ. ਜੇ ਪਾਲਿਸੀਜ਼ ਹੁੰਦੇ ਕੰਸਟਰਕਸ਼ਨ ਸਾਈਟਸ ਦੇ ਉੱਪਰ ਇਜ਼ ਆਲਵੇਜ਼ $1 million ਪਾਲਿਸੀ, ਮਿਨੀਮਮ ਹੁੰਦੇ ਇਜ਼ $1 million ਪਾਲਿਸੀ. ਸੋ ਸਮਝੋ ਤੁਹਾਡੀ ਮਿਨੀਮਮ ਤੁਹਾਡੀ ਕੇਸ ਬਣ ਸਕਦੀ is $1 million for your accident, so which is a very high amount. ਤੇ ਉਹਦੇ ਨਾਲ ਵੀ the reason why ਉਹਨਾਂ ਦੀ ਪਾਲਿਸੀਜ਼ ਜ਼ਿਆਦਾ ਹਾਈ ਵੀ ਹੁੰਦੀ because ਜਿਹੜੀ ਇੰਜਰੀਜ਼ ਹੁੰਦੀਆਂ on construction sites more serious ਹੁੰਦੀਆਂ. so ਕਦੇ people lose body parts, broken limbs, ਕਦੇ death ਵੀ ਹੋ ਜਾਂਦੀ ਹੈ in most serious cases. ਤਾਂ the contractors and the building owners have very high premiums and have very high policies. Okay, ਜਿੱਦਾਂ ਜੇ ਕਿਸੇ ਸਿਚੁਏਸ਼ਨ ਦੇ ਵਿੱਚ ਮੰਨ ਲਓ ਕੋਰਟ ਨੇ ਕੰਪਨਸੇਸ਼ਨ ਅਨਾਉਂਸ ਕੀਤੀ ਆ, ਕੰਪਨਸੇਸ਼ਨ ਦਾ ਅਮਾਉਂਟ ਵੱਡਾ ਆ ਤੇ ਜਿੰਨੇ ਕੰਪਨਸੇਸ਼ਨ ਦੇਣੀ ਆ ਉਸ ਪਾਰਟੀ ਦੇ ਕੋਲ ਇੰਸ਼ੋਰੈਂਸ ਦਾ ਅਮਾਉਂਟ ਛੋਟਾ ਹੈ, ਫਿਰ ਉਹ ਕਿੱਦਾਂ ਕਵਰ ਹੁੰਦਾ ਹੈ? ਰਾਈਟ, ਉਹਦੇ ਨਾਲ ਅਸੀਂ ਕਹਿੰਦੇ ਆ is for example ਤੁਹਾਡੀ ਪਾਲਿਸੀ ਬੰਦੇ ਦੀ ਹੈਗੀ ਹੈ ਐਗਜ਼ੌਸਟ ਹੋ ਗਈ, ਸਮਝੋ ਉਹਨੇ ਕੋਲ $100,000 ਦੀ ਪਾਲਿਸੀ ਜੋ ਵੀ ਹੈਗਾ, ਉਹਦੇ ਜੋ ਵੀ ਤੁਹਾਡੇ ਡੈਮੇਜਸ ਹੈਗੇ ਉਹਦੇ ਉੱਪਰ ਹੈਗੇ ਆ. ਸੋ ਉਹਦੇ ਨਾਲ ਤੁਸੀਂ ਕਹਿ ਸਕਦੇ ਆ ਇੰਸ਼ੋਰੈਂਸ ਨੂੰ ਮੰਗ ਸਕਦੇ ਆ is there any, ਅਸੀਂ ਕਹਿੰਦੇ excess insurance, meaning ਉਹਦੇ ਉੱਪਰ ਕੋਈ ਹੋਰ ਇੰਸ਼ੋਰੈਂਸ ਪਾਲਿਸੀ ਹੈਗੀ ਆ. ਜਨਰਲੀ ਇੰਸ਼ੋਰੈਂਸ ਨਾਲ is umbrella policies ਹੁੰਦੇ ਆ, they're part of a larger second or third policy. Right, exactly. ਤੁਸੀਂ ਪਹਿਲਾਂ ਕਹਿੰਦੇ is there a second or third policy that we can collect from? ਜੇ ਉਹ ਨਹੀਂ ਹੁੰਦੇ then you go for the person's personal assets. So the person is never absolved from
personally being responsible. ਜੋ ਉਹਨਾਂ ਦੀ ਗਲਤੀ ਹੈਗੀ ਹੈ, they're always going to be personally responsible. ਤੇ ਜੇ ਉਹਦੀ ਇੰਸ਼ੋਰੈਂਸ ਦਾ ਐਗਜ਼ੌਸਟ ਹੋ ਚੁੱਕੀ ਹੈ, ਉਹਦੀ ਡੇਟ ਲੰਘ ਚੁੱਕੀ, ਤਾਂ ਵੀ ਇਹ ਸਿਚੁਏਸ਼ਨ ਬਣੀ। ਹਾਂ, ਜੋ ਉਹਨਾਂ ਦੇ assets, you can go after their assets. ਜੋ ਉਹਨਾਂ ਕੋਲ assets ਹੈਗੇ ਆ, if they own a house, if they own property, if they own other cars, ਜੋ ਵੀ assets ਹੈਗੇ, you can always collect from their assets. ਓਕੇ, ਅਸੀਂ ਗੱਲਾਂ ਚੁਟਕਲਿਆਂ 'ਚ ਬਹੁਤ ਸੁਣਦੇ ਹਾਂ ਜੀ, ਅਮਰੀਕਾ ਲੋਕ ਇਸ ਲਈ ਵੀ ਆਉਂਦੇ ਕਿ ਅਸੀਂ ਤਿਲ ਕੇ ਕੰਪਨਸੇਸ਼ਨ ਲੈ ਸਕੀਏ ਸਰਕਾਰ ਤੋਂ, ਰਾਈਟ? ਬਟ ਜੇ ਅਸੀਂ ਐਕਚੁਅਲੀ ਮੰਨ ਲਓ ਇੱਕ ਰੋਡ ਜਿਹੜੀ ਹੈ ਉਹ ਗਵਰਨਮੈਂਟ ਇਨਫਰਾਸਟ੍ਰਕਚਰ ਦਾ ਹਿੱਸਾ ਹੈ, ਜਾਂ ਕਿਸੇ ਗਵਰਨਮੈਂਟ ਬਿਲਡਿੰਗ 'ਚ ਜਾ ਰਹੇ ਹੋ, ਕਿਤੇ ਹੋਰ ਐਸੀ ਥਾਂ ਤੇ ਤਿਲਕਦੇ ਹੋ, ਸੱਟ ਖਾਂਦੇ ਹੋ, ਤਾਂ ਉਹਦੇ 'ਚ ਕੰਪਨਸੇਸ਼ਨ ਦੀ ਸਿਚੁਏਸ਼ਨ ਕੀ ਹੈ? ਤੇ ਇੱਕ ਪ੍ਰਾਈਵੇਟ ਲੈਂਡ ਓਨਰ ਦੇ ਜਾਂ ਕਿਸੇ ਮਾਲ ਜਾਂ ਕਿਸੇ ਘਰ ਦੇ ਮੂਹਰੇ ਤਿਲਕਦੇ ਹੋ, ਸੱਟ ਵੱਜਦੀ ਹੈ, ਤਾਂ ਉਹਦੇ 'ਚ ਸਿਚੁਏਸ਼ਨ ਕੀ ਹੈ? Right, so ਦੋ options ਹੈਗੇ ਆ, one is workers compensation and ਦੂਸਰੇ ਹੈਗੇ ਆ just regular damages ਤੁਸੀਂ ਕਹਿੰਦੇ ਆ। as far as regular damages ਹੁੰਦੇ ਆ, ਤੁਸੀਂ ਦੋਨੋਂ ਤੋਂ collect ਕਰ ਸਕਦੇ ਆ। ਜੇ ਤੁਹਾਡੀ ਸਿਟੀ ਨਾਲ ਐਕਸੀਡੈਂਟ ਹੁੰਦਾ, for example ਤੁਸੀਂ ਤੁਰੇ ਔਰ the bus ਦੇ ਸਿਟੀ ਨਿਊਯਾਰਕ ਸਿਟੀ ਦੇ ਬੱਸ 'ਚ ਤੁਸੀਂ ਰਾਈਡ ਕਰ ਰਹੇ ਆ and there's an accident with the city bus, you can get compensated through the city for that. You have the right to sue New York City or any other city jo ਤੁਸੀਂ ਕਿਥੇ ਰਹਿੰਦੇ ਆ, you can right to sue that city to collect damages for your injury. And the same thing with private. You can always have the right to collect through a private house or individual. Second thing jo hundi is workers compensation. Workers compensation ਅਸੀਂ ਕਹਿੰਦੇ ਆ that ਤੁਸੀਂ ਕੰਮ ਤੇ ਸੀਗੇ, whether ਤੁਸੀਂ construction site ਤੇ ਕੰਮ ਕਰ ਰਹੇ ਸੀਗੇ or ਤੁਸੀਂ driver ਹੈਗੇ ਆ, you maybe drive for a company and ਉਹਦੇ ਨਾਲ ਤੁਹਾਡੀ ਐਕਸੀਡੈਂਟ ਹੋਇਆ ਸੀਗਾ। workers compensation is a separate law from injury law ਦੇ ਨਾਲ। workers compensation ਤੁਸੀਂ ਕਹਿ ਰਹੇ ਤੁਸੀਂ ਕੰਮ ਤੇ during your hours of employment ਤੁਹਾਡਾ ਐਕਸੀਡੈਂਟ ਹੋਇਆ, ਉਹਦੇ ਨਾਲ ਜੋ ਵੀ ਤੁਹਾਡੀ ਸਟੇਟ ਹੈਗੀ ਆ or state wise law ਵੇਰੀ ਕਰਦਾ ਹੈ ਤੇ ਉਹਦੇ ਹਿਸਾਬ ਨਾਲ compensation ਮਿਲੇਗੀ। the state is going to pay you for your injuries through workers compensation. And wage board ਜਿਹੜਾ ਹੈ ਉਹ ਤੁਹਾਡੀ ਤਨਖਾਹ ਦੇ। ਹਾਂਜੀ, so wage board ਹੁੰਦੇ ਆ, they determine ਤੁਹਾਡੀ ਕਿੰਨੀ ਤਨਖਾਹ ਮਿਲ ਸਕਦੀ ਹੈ based on how long have you been working, ਤੁਹਾਡੀ income ਕਿੰਨੀ ਸੀਗੀ at the time of the accident, and ਤੁਹਾਡੀ injury ਕਿੰਨੀ serious ਹੈਗੀ ਹੈ that you're out for maybe 10 years, 20 years. They give you amount of money based off that thing. Okay, ਇਹ ਸਾਰੀਆਂ ਸਿਚੁਏਸ਼ਨਸ ਨੇ। ਜੇ ਕਿਸੇ ਗੱਡੀ ਦਾ ਐਕਸੀਡੈਂਟ ਹੋਇਆ, ਕੁਝ ਹੋਰ ਹੈ, ਕੋਈ ਨੈਚੁਰਲ ਕੈਲਾਮਿਟੀ ਨਹੀਂ ਆਈ, ਕੋਈ ਸਿਚੁਏਸ਼ਨ ਨਹੀਂ ਹੋਈ, ਫੇਰ ਵੀ ਸੁਣਿਆ ਜਾਂਦਾ ਕਿ ਲੋਕ ਮੰਨ ਲਓ ਕਿਸੇ ਲਾਇਬ੍ਰੇਰੀ ਜਾਂ ਗਵਰਨਮੈਂਟ ਬਿਲਡਿੰਗ ਜਾ ਰਹੇ ਆ ਤੇ ਪੌੜੀਆਂ ਤੋਂ ਤਿਲ ਕੇ ਸੱਟ ਵੱਜ ਗਈ ਹੈ, ਜਾਂ ਤੁਹਾਡੇ ਏਰੀਆ ਦੇ ਵਿੱਚ ਸੜਕ ਦੇ ਉੱਤੇ ਖੱਡੇ ਆ ਜਾਂ ਉਹਦੇ ਕਰਕੇ ਗੱਡੀ ਸਲਿੱਪ ਹੁੰਦੀ ਹੈ, ਉਸ ਸਿਚੁਏਸ਼ਨ 'ਚ ਕੀ ਹੁੰਦਾ ਹੈ? ਸੇਮ ਥਿੰਗ, ਜੇ ਤੁਸੀਂ ਡਰਾਈਵ ਕਰਦੇ ਐਂਡ ਰੋਡ ਦੇ ਉੱਪਰ ਕੋਈ ਅਸੀਂ ਪਾਟਹੋਲ ਹੁੰਦਾ ਸੀ ਕਹਿੰਦੇ ਆ, ਰਾਈਟ? ਸੋ ਐਂਡ ਯੂ ਹਿਟ ਅ ਪਾਟਹੋਲ, ਗਵਰਨਮੈਂਟ ਦੀ ਰਾਈਟ ਬਣਦੀ ਹੈ, ਹੱਕ ਬਣਦਾ to once again to repair it. ਜੇ ਉਹ ਰਿਪੇਅਰ ਨਹੀਂ ਕਰਦੇ, ਸੋ ਉਹਨਾਂ ਦੀ ਰਿਸਪੌਂਸਿਬਿਲਿਟੀ ਫਿਰ ਬਣਦੀ ਹੈ ਜੇ ਤੁਹਾਡੀ ਐਕਸੀਡੈਂਟ ਉਹਦੇ ਨਾਲ ਉੱਪਰ ਹੋਇਆ। they are always responsible for their property that they own ਕਰਦੇ ਆ, so and if they don't fix it, you have the once again ਤੁਹਾਡੀ ਰਾਈਟ ਹੱਕ ਬਣਦਾ to get damages ਜੋ ਤੁਹਾਡੀ ਸੱਟ ਲੱਗੀ ਹੈ for your injuries. Is it tough to prove that kind of situation ਵੀ ਹਾਂ ਮੈਨੂੰ ਗਵਰਨਮੈਂਟ ਦੀ ਜਾਂ ਸਿਟੀ ਦੀ ਗਲਤੀ ਕਰਕੇ ਸੱਟ ਵੱਜੀ ਹੈ? ਸਾਰਾ ਕੁਝ ਡਿਪੈਂਡ ਕਰਦਾ, ਜੇ ਤੁਸੀਂ ਇੰਜਰੀਜ਼ ਡਿਪੈਂਡ ਕਰਦਾ, ਜੇ ਇੰਜਰੀ ਸੀਰੀਅਸ ਹੈਗੀ ਹੈ ਤੁਸੀਂ ਕਨੈਕਟ ਕਰ ਸਕਦੇ ਆ, then it's a little bit easier. ਜੇ ਸਾਰਾ ਕੁਝ if you don't have the serious injuries or ਹੋਰ ਕੁਝ facts ਸਿੱਧੇ ਨਹੀਂ, ਤੁਸੀਂ ਮੈਮਰੀ ਤੇ ਕੁਝ ਜਾਣਦੇ ਨਹੀਂ, ਤੁਸੀਂ ਮੈਮਰੀ ਕਰਦੇ, then makes it a little bit harder. ਤੇ ਉਹਦੇ ਨਾਲ ਇੰਪੋਰਟੈਂਟ ਵੀ ਹੈਗਾ ਤੁਸੀਂ ਜਿਸ ਤੇ ਇੰਜਰੀ ਹੈਗੀ ਹੈ, then it's important you go to treatment. So it's important to go see ਕਦੇ chiropractor or acupuncture or ਕੋਈ ਵੀ ਡਾਕਟਰ ਜਿਹੜਾ ਹੈਗਾ, you have to establish a record of medical records that ਮੇਰੀ ਇੰਜਰੀ actually serious ਹੈਗੀ ਆ। ਬਹੁਤ ਲੋਕ ਸੋਚਦੇ ਮੈਂ ਡਿੱਗ ਪਿਆ, ਥੋੜੀ ਚੋਟ ਹੋ ਗਈ ਤੇ ਮੈਂ ਮਹਿਸੂਸ ਕਰਨਾ ਮੈਨੂੰ $1 million ਚਾਹੀਦੇ ਆ, ਉਹਦੇ ਨਾਲ ਤੁਸੀਂ ਉਹਦੀ records ਨਾਲ ਕੋਈ ਇੰਜਰੀ ਤਾਂ ਹੈ ਨਹੀਂ, there's no way you can expect to get a $1 million check ਮਿਲ ਸਕਦਾ from city ਜੇ ਆਪਦੀ ਕੋਈ ਮੈਡੀਕਲ ਰੈਕੋਰਡਸ ਡਾਕੂਮੈਂਟੇਸ਼ਨ ਹੈ ਨਹੀਂ ਪ੍ਰੂਫ ਕਰਨ ਵਾਸਤੇ। ਪਰ ਕੀ ਉਲਟਾ ਕੇਸ ਵੀ ਪੋਸੀਬਲ ਹੈ ਕਿ ਤੁਸੀਂ ਗਿਰੇ ਸੀ, ਉਸ ਵੇਲੇ ਤੁਹਾਨੂੰ ਮਹਿਸੂਸ ਨਹੀਂ ਹੋਇਆ, ਸਾਲ 2 ਸਾਲ ਬਾਅਦ ਤੁਹਾਡੀ ਮੰਨ ਲਓ ਬੈਕ ਪੇਨ ਵੱਧ ਗਈ, ਏਦਾਂ ਕੁਝ ਹੋ ਗਿਆ, ਤੇ ਉਹ ਕਿੰਨੀ ਦੇਰ ਤੱਕ ਤੁਸੀਂ ਉਹਦੇ ਵਾਸਤੇ ਕੰਪਨਸੇਸ਼ਨ ਮੰਗ ਸਕਦੇ ਹੋ? ਹਾਂਜੀ, so there's always, so every state ਦੇ ਵਿੱਚ requirements ਹੈਗੇ, minimum requirements, right? ਅਸੀਂ ਦੋ ਚੀਜ਼ਾਂ ਕਹਿੰਦੇ, ਇੱਕ ਹੁੰਦੇ statute of limitations, meaning ਤੁਸੀਂ ਕਿੰਨੇ ਸਾਲ ਦੇ ਬਾਅਦ ਤੁਸੀਂ ਕੇਸ ਫਾਈਲ ਕਰ ਸਕਦੇ ਹੋ। ਨਿਊਯਾਰਕ ਦੇ ਵਿੱਚ statute of limitations accidents, car accidents ਨਾਲ ਹੈਗੇ is 3 years, right? 3 ਸਾਲ ਦੇ ਵਿੱਚ ਤੁਸੀਂ ਜੋ ਵੀ ਤੁਹਾਡੇ ਕੇਸ ਫਾਈਲ ਕਰਨਾ ਤੁਸੀਂ ਫਾਈਲ ਕਰ ਸਕਦੇ ਹੋ 3 ਸਾਲ ਦੇ ਵਿੱਚ। but second most important thing ਹੈਗੀ is ਜੇ ਤੁਹਾਡੀ ਐਕਸੀਡੈਂਟ ਹੋਇਆ, car accident ਹੋਇਆ, right, you have
no fault law through, you have 30 days minimum to notify your insurance and get the benefits. ਜੇ ਤੁਸੀਂ 30 days 'ਚ ਕੁਝ ਕਰਦੇ ਨਹੀਂ ਨਾ, ਤੁਹਾਡੇ ਕੋਈ benefits ਮਿਲਦੇ ਨਹੀਂ. You can't get paid for lost wages, you can't get paid for medical expenses, and ਤੁਹਾਡੇ ਅਸੀਂ ਕਹਿੰਦੇ serious injury threshold, right? ਜੇ ਤੁਸੀਂ no fault through ਨਹੀਂ ਕਰਦੇ, ਤੁਹਾਡੀ serious injury threshold ਨਹੀਂ ਬਣਦਾ. ਉਹਦੀ meaning ਹੈਗੀ ਹੈ ਤੁਸੀਂ ਤੁਹਾਡੇ ਕੇਸ $50,000 ਦੇ ਉੱਪਰ ਨਹੀਂ ਬਣਦਾ ਨਿਊ ਯਾਰਕ ਸਿਟੀ ਦੇ ਵਿੱਚ, ਨਿਊ ਯਾਰਕ ਸਟੇਟ ਦੇ ਵਿੱਚ, sorry. ਸੋ ਇਹਦਾ ਮਤਲਬ ਹੁਣ ਉਹ ਟਾਈਮ ਆ ਗਿਆ ਜੋ ਅਸੀਂ ਦੱਸੀਏ ਕਿ ਕਿਹੜੀ ਚੀਜ਼ ਦਾ ਧਿਆਨ ਰੱਖਣਾ ਹੈ ਜੇ ਤੁਹਾਨੂੰ ਕੋਈ ਸੱਟ ਵੱਜਦੀ ਹੈ, ਕਿਹੜੇ ਪੁਆਇੰਟਸ ਲੋਕ ਯਾਦ ਰੱਖਣ ਆਮ ਜ਼ਿੰਦਗੀ ਵਿੱਚ. ਜ਼ਰੂਰੀ ਨਹੀਂ ਕਿ ਤੁਸੀਂ ਸੱਟ ਖਾਓਗੇ ਹੀ, ਬਟ ਇਹਨਾਂ ਚੀਜ਼ਾਂ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ. ਕਿਹੜੇ ਪੁਆਇੰਟਸ? Main thing ਹੈਗੀ is time limits, right? New York State ਦੇ ਵਿੱਚ ਜੇ ਤੁਹਾਡੀ car accident ਹੋਇਆ, you have 30 days to file no fault. ਤੇ ਤੁਸੀਂ 30 days 'ਚ ਕੁਛ ਨਹੀਂ ਕਰਦੇ, ਤੁਹਾਡੀ benefits ਕੋਈ ਨਹੀਂ ਮਿਲਦੇ, and you can't sue generally after a certain time. ਤੇ ਕਿਹੜੇ ਡਾਕੂਮੈਂਟਸ ਵੀ ਧਿਆਨ ਰੱਖਣੇ ਆ? ਉਹਦੇ ਨਾਲ ਤੁਸੀਂ ਹੈਗੀ ਹੈ is your police report. Always call the police report. ਤੁਸੀਂ ਤੁਹਾਡੀ ਜੋ ਵੀ ਤੁਹਾਡੀ insurance ਹੈਗੀ ਤੁਸੀਂ ਉਹਨਾਂ ਨੂੰ notify ਕਰ ਦਿਓ, and best is always to contact a lawyer to see if you have a good case or not. Other now, New York City now you have 90 days requirement on that, right? So you have to notify the city or the state or जो भी local government हैगी ਉਹਨਾਂ ਨੂੰ ਦੱਸਣਾ within 90 days. ਤੁਸੀਂ ਉਹਦੇ property ਦੇ ਉੱਪਰ ਤੁਹਾਡੀ ਅਸੀਂ accident ਹੋਇਆ, ਤੁਹਾਡੀ injury ਹੋਇਆ ਉਹਦੇ ਨਾਲ property ਦੇ ਉੱਪਰ, and you have to notify them once again within 90 days. And same thing, ਜੋ ਵੀ ਤੁਹਾਡੇ ਕੋਲ police report ਹੈਗੀ ਆ, medical reports, going to a doctor, emergency room, ਸਾਰੇ documents ਤੁਹਾਡੇ ਕੋਲ ਹੈਗੇ ਆ, which is you should do no matter any ਜੋ ਵੀ ਤੁਹਾਡਾ accident ਹੋ ਗਿਆ, you should always do these things and prepare. ਹਰ ਕਾਗਜ਼ ਦਾ ਧਿਆਨ ਰੱਖੋ ਔਰ ਉਹਨੂੰ ਆਪਣੇ ਕੋਲ ਰੈਕਟਸ ਵੀ ਰੱਖੋ. ਪੁਲਿਸ ਨੂੰ ਫੋਨ ਕਰਨਾ ਜ਼ਰੂਰੀ ਹੈ, ਆਪਣੇ ਮੈਡੀਕਲ ਰੈਕਟ ਕੋਲ ਰੱਖਣੇ ਜ਼ਰੂਰੀ ਨੇ. ਰਾਜਾ ਸਿੰਘ, ਰਾਣਾ ਸਿੰਘ, ਥੈਂਕ ਯੂ ਸੋ ਮਚ. ਦੋਨੋਂ ਅਟਾਰਨੀਜ਼ ਨੇ, ਦੋਨੋਂ ਸਕਸੈਸਫੁਲ ਅਟਾਰਨੀਜ਼ ਨੇ ਔਰ ਤੁਹਾਡੀ ਹੈਲਪ ਲਈ ਤਿਆਰ ਵੀ ਨੇ. ਫੋਨ ਨੰਬਰ, ਈਮੇਲ ਤੁਸੀਂ ਲਗਾਤਾਰ ਪੂਰੇ ਐਪੀਸੋਡ ਦੇਖਿਆ. ਜੇ ਕੋਈ ਕਨਫਿਊਜ਼ਨ ਹੈ, ਤੁਹਾਡੇ ਨਾਲ ਕੋਈ ਐਸਾ ਹਾਲਾਤ ਹੋਇਆ ਹੈ, ਬੇਸ਼ੱਕ ਉਹਨੂੰ ਟਾਈਮ ਵੀ ਲੰਘ ਚੁੱਕਿਆ, ਤਾਂ ਵੀ ਕਾਲ ਕਰਕੇ ਤੁਸੀਂ ਅਪਡੇਟ ਲੈ ਸਕਦੇ ਹੋ ਕਿ ਤੁਹਾਡੀ ਕੇਸ ਕਿੱਦਾਂ ਦਾ ਬਣੇਗਾ, ਔਰ ਕੰਸਲਟੇਸ਼ਨ ਤੁਹਾਨੂੰ ਫ੍ਰੀ ਦਿੰਦੇ ਨੇ ਸ਼ੁਰੂਆਤ ਦੇ ਵਿੱਚ. ਸੋ ਵਾਂਸ ਅਗੇਨ ਥੈਂਕ ਯੂ ਸੋ ਮਚ. ਔਰ ਅਗਲੀ ਵਾਰ ਯੂ ਵੈਲਕਮ. ਅਗਲੀ ਵਾਰ ਅਗਲੇ ਐਪੀਸੋਡ ਦੇ ਵਿੱਚ ਅਸੀਂ ਫੇਰ ਕਿਸੇ ਹੋਰ ਇਸ਼ੂਜ਼ ਦੇ ਨਾਲ ਉਹਦੀਆਂ ਡਿਟੇਲਸ ਲੈ ਕੇ ਤੁਹਾਡੇ ਤੱਕ ਪਹੁੰਚਾਂਗੇ. ਤੁਸੀਂ ਆਪਣੇ ਸਵਾਲ ਜ਼ਰੂਰ ਭੇਜ ਸਕਦੇ ਹੋ, ਅਸੀਂ ਉਹਨਾਂ ਦਾ ਜਵਾਬ ਲੈਣ ਦੀ ਵੀ ਕੋਸ਼ਿਸ਼ ਕਰਾਂਗੇ. ਫਿਲਹਾਲ ਸਾਡੇ ਨਾਲ ਜੁੜਨ ਦੇ ਲਈ ਧੰਨਵਾਦ.